सत श्री अकाल जी सारिਆਂ ਨੂੰ ਤੁਹਾਡਾ ਸਾਰਿਆਂ ਦਾ बहुत ज़्यादा स्वागत है जी अपने चैनल ਤੇ ਗਿੱਲ पंजाबी फूड फैक्ट्री ਤੇ ਅੱਜ ਦੀ ਜਿਹੜੀ ਆਪਣੀ ਰੈਸਪੀ ਹੈ ਜੀ ਇਹ ਲੋਹੜੀ ਦੀ ਸਪੈਸ਼ਲ ਰੈਸਪੀ ਹੈ। ਜਾਨੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਵਿੰਟਰ ਸੀਜ਼ਨ ਵੀ ਸਟਾਰਟ ਹੋ ਚੁੱਕਿਆ। ਸੋ ਵਿੰਟਰ 'ਚ ਵੀ ਜਿਹੜਾ ਇਹ ਸਰਦੀਆਂ ਦਾ ਸੀਜ਼ਨ ਹੁੰਦਾ, ਇਹ ਰੈਸਪੀਆਂ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ। ਤੇ ਜਿਹੜੀ ਆਪਣੀ ਲੋਹੜੀ ਦਾ ਤਿਉਹਾਰ ਆ ਰਿਹਾ ਹੈ, ਸੋ ਉਸ ਸਮੇਂ ਵੀ ਇਹ ਸਾਰੀਆਂ ਤਰ੍ਹਾਂ ਦੀਆਂ ਰੈਸਪੀਆਂ ਜਿਹੜੀਆਂ ਘਰ ਵਿੱਚ ਬਣਾਈਆਂ ਜਾਂਦੀਆਂ ਨੇ। ਸੋ ਆਪਾਂ ਬਣਾ ਰਹੇ ਹਾਂ ਜੀ ਚੌਲਾਂ ਦੇ ਆਟੇ ਦੀਆਂ ਪਿੰਨੀਆਂ। ਤੇ ਇੱਕ ਤੁਸੀਂ ਪਹਿਲਾਂ ਨਾਨੀ ਦੇ ਤਰੀਕੇ ਨਾਲ ਦੇਖ ਚੁੱਕੇ ਹੋ ਤੇ ਹੁਣ ਇੱਕ ਆਪਾਂ ਬਣਾ ਰਹੇ ਹਾਂ। सब तो पहला इत्थे आपां 1 किलो चौलों का आटा लेता है जी। जे तुसी चाहो तो बाजार चों भी लै सकते हो। सो जे तुसी चाहो तो घर विच भी बना सकते हो। घर विच तुसी की करना है भी जिहड़े टुट वाले चौल हुंदे आ उन्हां नूं चंगी तरह जिहड़ा धो लेना है। धोण तो बाद उन्हां नूं सुका के चंगी तरह सुकाउणा। उन्हां नूं थोड़े सलाबे नहीं होने चाहिए, मतलब कि थोड़े थोड़े गिले नहीं होने चाहिए, बिल्कुल चंगी तरह सुके होने चाहिए। फिर उन्हां नूं मिक्सी च पीस के चंगी तरह छाण के ते उहदा आटा जिहड़ा रेडी हो जू। सो इत्थे अपने कोल 1 किलो चौलों का आटा है, आधा किलो अपने कोल इह बूरा है। तुसी चाहो तो जिहड़ी पीसी हुई चीनी वो भी लै सकते हो, बेस्ट रहिंदियां दोनों चीज़ां ही। ये आपां नारियल का बरादा लेता, थोड़ा जिहा ईजीली मार्केट चों मिल जाता है। जे तुसी चाहो तो जिहड़ा कद्दूकश करके नारियल नूं पा सकते हो, या फिर तुसी बरीक कट के नारियल नूं पा सकते हो। तो नैक्सट जिहड़ी अपने कोल चीज़ है वो अपने कोल इह किशमिश है ते कालियां मिर्चां अपने कोल। ते आपां नूं इह दो चाहीदा हो देसी घिओ थोड़ा जिहा, ਤੇ ਦੁੱਧ ਆਪਾਂ ਨੂੰ ਚਾਹੀਦਾ ਜੀ ਪਾਈਆ। ਸੋ ਦੁੱਧ ਆਪਾਂ ਇੱਧਰ ਪਤੀਲੀ 'ਚ ਦੇਖ ਸਕਦੇ ਹੋ ਤੁਸੀਂ। ਮੈਂ ਪਤੀਲੀ 'ਚ ਪਹਿਲਾਂ ਹੀ ਉਬਾਲਾ ਦੇ ਕੇ ਰੱਖ ਲਿਆ। ਕੱਚਾ ਦੁੱਧ ਤੁਸੀਂ ਪਿੰਨੀਆਂ 'ਚ ਨਹੀਂ ਪਾਉਣਾ, ਉਬਾਲਾ ਦੇ ਕੇ ਦੁੱਧ ਨੂੰ ਪਾਉਣਾ ਹੈ। ਸੋ ਮੈਂ ਉਬਾਲਾ ਦੇ ਕੇ ਥੋੜਾ ਜਿਹਾ ਠੰਡਾ ਕਰੂੰਗੀ ਦੁੱਧ ਨੂੰ। ਤੇ ਹੁਣ ਆਪਾਂ ਕੜਾਹੀ ਲੈ ਲਈ ਹੈ ਇੱਕ ਮੋਟੀ ਪਰਤ ਦੀ। ਸੋ ਜਦੋਂ ਵੀ ਤੁਸੀਂ ਪਿੰਨੀਆਂ ਬਣਾਉਣੀਆਂ ਤਾਂ ਕੜਾਹੀ ਹੈ ਜਿਹੜੀ ਇਸ ਤਰ੍ਹਾਂ ਦੀ ਮੋਟੀ ਪਰਤ ਦੀ ਲੈਣੀ ਹੈ। ਸੋ ਮੋਟੀ ਪਰਤ ਦੀ ਕੜਾਹੀ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਦੇਸੀ ਘਿਓ ਪਾਵਾਂਗੇ ਤੇ ਉਸ ਤੋਂ ਬਾਅਦ ਹੈ ਜਿਹੜੀਆਂ ਆਪਾਂ ਇਹਦੇ ਵਿੱਚ ਆਟੇ ਨੂੰ ਭੁੰਨਾਂਗੇ। ਸੋ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਕੜਾਹੀ ਆਪਣੀ ਗਰਮ ਹੋ ਚੁੱਕੀ ਹੈ। ਸੋ ਹੁਣ ਆਪਾਂ ਇਹਦੇ ਵਿੱਚ ਆਪਣਾ ਦੇਸੀ ਘਿਓ ਹੈ ਜਿਹੜਾ ਉਹ ਪਾਵਾਂਗੇ। ਸੋ ਆਪਾਂ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ ਜੀ ਆਪਣਾ। ਕੜਾਹੀ ਆਪਣੀ ਗਰਮ ਪਹਿਲਾਂ ਹੀ ਹੋ ਚੁੱਕੀ ਹੈ। ਸੋ ਵਧੀਆ ਗਰਮ ਕਰਨੀ ਹੈ ਤੁਸੀਂ। बस इन्ना कुछ घिओ पाउणा, आपां ज़्यादा आटे नूं आपां कलर नहीं चेंज करना। आटा आपां इस तरीके नाल भुन्नना है भी जदों उहदे चों स्मैल आउण लग जे। सो उन्नी देर भुन्नना ते कलर नहीं आपां चेंज करना। मट्ठी मट्ठी अग ते आपां जिहड़ी अग है वो ज़्यादा नहीं रखनी। सो इस तरीके नाल बहुत वधिया जिहड़ियां पिन्नियां बनदियां ने जी अपणियां। ते एक गल दा प्लीज़ जरूर ध्यान रखो तुसीं सारे जाने भी जिहड़ा भी तुसीं इस तरह दी चीज़ां सर्दियां च बनाउने हो ते उहदा की करो भी तुसीं देसी घिओ च बनाओ, क्योंकि सर्दियां दा सीजन है जी। ਤੇ ਖਾਸ ਕਰ ਬੱਚਿਆਂ ਨੂੰ ਪ੍ਰੋਬਲਮ ਹੁੰਦੀ ਹੈ ਫਿਰ ਹੋਰ ਤਰ੍ਹਾਂ ਦੇ ਘਿਓ ਨਾਲ। ਸੋ ਆਪਾਂ ਨੂੰ ਦੇਸੀ ਘਿਓ ਦਾ ਹੀ ਜਿਹੜਾ ਯੂਜ਼ ਹੈ ਉਹ ਕਰਨਾ ਚਾਹੀਦਾ। ਘਿਓ ਨੂੰ ਆਪਾਂ ਗਰਮ ਕਰ ਲਾਂਗੇ, ਚੰਗੀ ਤਰ੍ਹਾਂ ਪਿਘਲਾ ਲਾਂਗੇ ਵਧੀਆ। ਸੋ ਘਿਓ ਹੈ ਜਿਹੜਾ ਆਪਣਾ ਗਰਮ ਹੋ ਚੁੱਕਿਆ ਜੀ ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਚੌਲਾਂ ਦਾ ਆਟਾ ਜੀ ਜਿਹੜਾ ਆਪਣਾ ਉਹ ਪਾ ਦਿਆਂਗੇ। ਕਿਲੋ ਆਟਾ ਆਪਣੇ ਕੋਲੇ, ਕਿਲੋ ਦੇ ਵਿੱਚ ਆਪਾਂ ਅੱਧਾ ਕਿਲੋ ਲੈਣੀ ਹੈ ਖੰਡ। ਤੁਸੀਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਤੇ ਜਿਹੜੀ ਪਾਈ ਆ ਆਪਾਂ ਦੁੱਧ ਲੈਣਾ ਹੈ। ਸੋ ਤੇ ਆਪਾਂ ਇਹਦਾ ਕਲਰ ਨਹੀਂ ਚੇਂਜ ਕਰਨਾ, ਮੈਂ ਤੁਹਾਨੂੰ ਪਹਿਲੇ ਦੱਸ ਚੁੱਕੀ ਹਾਂ। ਸੋ ਮੈਂ ਆਟੇ ਨੂੰ ਛਾਣ ਲਿਆ ਸੀ, ਖੰਡ ਨੂੰ ਵੀ। ਸੋ ਛਾਨਣਾ ਜ਼ਰੂਰ ਹੈ ਤੁਸੀਂ ਚੰਗੀ ਤਰ੍ਹਾਂ। ਤੇ ਅੱਗ ਤੁਸੀਂ ਦੇਖ ਸਕਦੇ ਹੋ ਚੁੱਲ੍ਹੇ 'ਚ ਵੀ ਆਪਣੀ ਕਿੰਨੀ ਕੁ ਹੈ, ਜ਼ਿਆਦਾ ਤੇਜ਼ ਅੱਗ ਨਹੀਂ, ਬਸ ਇੰਨੀ ਅੱਗ ਤੇ ਭੁੰਨਣਾ ਇਹਨੂੰ। ਸੋ ਇਹਦਾ ਜਦੋਂ ਵੀ ਸਮੈਲ ਆਉਣ ਲੱਗ ਗਈ ਇਹਦੀ ਬਸ ਉਦੋਂ ਫਿਰ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਹੈ ਜੀ ਆਪਾਂ ਵਧੀਆ ਚੰਗੀ ਤਰੀਕੇ ਨਾਲ। ਸੋ ਅੱਗ ਜ਼ਿਆਦਾ ਕਰ ਦਿਓਗੇ ਤਾਂ ਨੀਚੇ ਲੱਗ ਸਕਦਾ ਆਟਾ ਆਪਣਾ। ਤੇ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਜਿਹੜਾ ਇਹਨੂੰ ਹੌਲੀ ਹੌਲੀ ਵਧੀਆ ਹਿਲਾਈ ਜਾਣਾ ਕੜਾਹੀ ਦੇ ਵਿੱਚ, ਥੱਲੇ ਨਹੀਂ ਲੱਗਣ ਦੇਣਾ। ਤੇ ਇਸ ਤਰ੍ਹਾਂ ਆਪਾਂ ਇਹਨੂੰ ਵਧੀਆ ਭੁੰਨੀ ਜਾਂਦੇ ਹਾਂ ਜੀ। ਦੇਖੋ ਸੋ ਮਿਹਨਤ ਲੱਗਦੀ ਹੈ ਹਰ ਇੱਕ ਰੈਸਪੀ ਨੂੰ ਬਣਾਉਣ ਤੇ, ਕੋਈ ਵੀ ਰੈਸਪੀ ਬਣਾਉਣੀ ਹੈ ਤੇ ਮਿਹਨਤ ਜ਼ਰੂਰ ਲੱਗਦੀ ਆ। ਤੇ ਮੈਂ ਤੁਹਾਨੂੰ ਸਪੈਸ਼ਲੀ ਆ ਜਿਹੜੀ ਗੱਲ ਆਪਦੇ ਬਾਰੇ ਦੱਸਾਂ ਤਾਂ ਮੇਰਾ ਬਹੁਤ ਜੀ ਕਰਦਾ ਜੀ ਇਹੋ ਜਿਹੀਆਂ ਰੈਸਪੀਆਂ ਖਾਣ ਨੂੰ।
क्योंकि ਇਹ ਜਿਹੀਆਂ ਚੀਜ਼ਾਂ ਬਣਾ ਕੇ ਖਾਣ ਨੂੰ ਪਹਿਲਾਂ ਆਪਣੇ ਕੋਲ ਸੀਗੀ ਪੰਜੀਰੀ ਖਤਮ ਹੋ ਗਈ। ਉਸ ਤੋਂ ਬਾਅਦ ਬਣਾ ਲਿਆ ਗਜਰੇਲਾ ਵੀ ਮੁੱਕ ਗਿਆ। ਸੋ ਹੁਣ ਮੈਂ ਸੋਚਿਆ ਵੀ ਗਜਰੇਲਾ ਮੁੱਕ ਚੁੱਕਿਆ, ਹੁਣ ਆਪਾਂ ਬਣਾ ਲਈਏ ਪਿੰਨੀਆਂ ਚੌਲਾਂ ਦੀਆਂ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਆਪਾਂ ਕੋਈ ਹੋਰ ਚੀਜ਼ ਬਣਾ ਲਾਂਗੇ ਜੀ ਖਾਣ ਵਾਸਤੇ, ਜਿੱਦਾਂ ਇਹ ਮੁੱਕ ਗਈਆਂ। ਸੋ ਮੈਨੂੰ ਬਹੁਤ ਜ਼ਿਆਦਾ, ਮੈਨੂੰ ਨਾ ਮਤਲਬ ਜਦੋਂ ਸੁਬਾਹ ਉੱਠਦੇ ਆ ਰੁੱਖੀ ਜੀ ਚਾਹ ਪੀਂਦੇ ਐਵੇਂ, ਮਤਲਬ ਚਾਹ ਦੇ ਨਾਲ ਕੁਛ ਹੁੰਦਾ ਨਹੀਂ, ਫਿਰ ਮੈਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦਾ। ਸੋ ਤੁਹਾਡਾ ਸਾਰਿਆਂ ਦਾ ਸਪੋਰਟ ਹੈ ਜੀ, ਤੇ ਇਸੇ ਤਰ੍ਹਾਂ ਹੀ ਆ ਜਿਹੜਾ ਤੁਸੀਂ ਸਾਡੇ ਚੈਨਲ ਨੂੰ, ਮੇਰੀਆਂ ਵੀਡੀਓਜ਼ ਨੂੰ ਪਿਆਰ ਕਰਦੇ ਰਹੋ। ਤੁਹਾਡੇ ਸਾਰਿਆਂ ਦੇ ਬਹੁਤ ਵਧੀਆ ਕਮੈਂਟ ਆਉਂਦੇ ਨੇ, ਮੈਨੂੰ ਬਹੁਤ ਵਧੀਆ ਲੱਗਦਾ। ਸੋ ਮੈਂ ਕੋਸ਼ਿਸ਼ ਡੇਲੀ ਕਰਦੀ ਹੁੰਦੀ ਆ ਵੀ ਜਿਹੜੀ ਵੀਡੀਓ ਹੈ ਡੇਲੀ ਪਾਵਾਂ, ਪਰ ਕੀ ਹੁੰਦਾ ਕਈ ਵਾਰ ਮਜਬੂਰੀ ਹੁੰਦੀ ਹੈ ਜੀ, ਡੇਲੀ ਵੀਡੀਓ ਨਹੀਂ ਪਾਈ ਜਾਂਦੀ। ਕੋਸ਼ਿਸ਼ ਜ਼ਰੂਰ ਕਰਦੀ ਹਾਂ ਵੀ ਤੁਹਾਡੇ ਤੱਕ ਹੈ ਜਿਹੜੀ ਮੇਰੀ ਹਰ ਰੋਜ਼ ਵੀਡੀਓ ਆਵੇ। ਕਈ ਵਾਰ ਕੋਈ ਕੰਮ ਪੈ ਗਿਆ ਜਾਂ ਕਿਸੇ ਰੀਜ਼ਨ ਕਰਕੇ ਆਪਾਂ ਸ਼ੂਟ ਨਹੀਂ ਕਰ ਪਾਉਂਦੇ, ਸੋ ਇਸ ਕਰਕੇ ਜੀ। ਤੇ ਬਾਕੀ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਰੈਸਪੀਜ਼ ਆ ਜਿਹੜੀਆਂ ਵਧੀਆ ਆਪਾਂ ਇਸ ਸਰਦੀਆਂ ਦੇ ਸੀਜ਼ਨ 'ਚ ਜ਼ਰੂਰ ਲੈ ਕੇ ਆਉਂਦੇ ਰਹਾਂਗੇ ਵਧੀਆ। ਤੇ ਹੁਣ ਆਪਣੀ ਜਿਹੜੀਆਂ ਇਹ ਚੌਲਾਂ ਦੀਆਂ ਪਿੰਨੀਆਂ ਵਾਸਤੇ ਆਟਾ ਆਪਣਾ ਭੁੱਜੀ ਜਾਂਦਾ ਜੀ, ਤੁਸੀਂ ਦੇਖ ਲਓ। ਇਸ ਤਰ੍ਹਾਂ ਇਹਦਾ ਕਲਰ ਵੀ ਥੋੜਾ ਚੇਂਜ ਹੋਊਗਾ, ਨਾਰਮਲ ਜਾਂ ਜ਼ਿਆਦਾ ਨਹੀਂ। ਸੋ ਆਪਾਂ ਇਹਨੂੰ ਸਮੈਲ ਆਉਣ ਤੱਕ ਭੁੰਨਣਾ ਵਧੀਆ। ਤੇ ਘਿਓ ਵੀ ਇਹਦੇ ਵਿੱਚ ਆਪਾਂ ਨੂੰ ਦੇਖਣ 'ਚ ਵੀ ਦੇਖੋ ਪਤਾ ਚੱਲ ਰਿਹਾ ਵੀ ਆਪਾਂ ਇਹਦੇ ਵਿੱਚ ਘਿਓ ਪਾਇਆ, ਤੁਸੀਂ ਦੇਖ ਲਓ ਧਿਆਨ ਨਾਲ। ਸੋ ਅੱਗ ਵਾਸਤੇ ਤੁਸੀਂ ਅੱਗ ਦਾ ਧਿਆਨ ਰੱਖਣਾ ਜੀ, ਅੱਗ ਜ਼ਿਆਦਾ ਨਹੀਂ ਕਰਨੀ। ਗੈਸ 'ਤੇ ਵੀ ਬਣਾਉਣੇ ਹੋ ਤਾਂ ਫਲੇਮ ਹੈ ਜਿਹੜੀ ਥੋੜ੍ਹੀ ਜਿਹੀ ਮੀਡੀਅਮ ਰੱਖੋ, ਜ਼ਿਆਦਾ ਹਾਈ ਨਹੀਂ ਤੇ ਨਾ ਹੀ ਜ਼ਿਆਦਾ ਸਲੋ। ਤੇ ਚੁੱਲ੍ਹੇ 'ਤੇ ਬਣਾਉਣੇ ਹੋ ਤਾਂ ਜਿੰਨੀ ਕੁ ਮੈਂ ਚੁੱਲ੍ਹੇ ਵਿੱਚ ਅੱਗ ਕੀਤੀ ਹੋਈ ਹੈ ਇਸ ਤਰ੍ਹਾਂ ਉਨੀ ਕੁ। ਜੇ ਗੋਹੇ ਲਾਉਣੇ ਚੁੱਲ੍ਹੇ ਵਿੱਚ ਪਾਥੀਆਂ ਤਾਂ ਪਾਥੀਆਂ 'ਤੇ ਬਣਾ ਲਓ, ਜਿਸ ਤਰ੍ਹਾਂ ਲੱਕੜਾਂ ਲਾਉਣੇ ਬਰੀਕ ਤਾਂ ਇੰਨੀ ਕੁ ਅੱਗ ਹੋਣੀ ਚਾਹੀਦੀ। ਜ਼ਿਆਦਾ ਮੋਟੀ ਜਿਹੜੀ ਲੱਕੜ ਨਾਲ ਹੈ ਤੁਸੀਂ ਅੱਗ ਨਾ ਬਣਾਓ। ਸੋ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਹੈ ਜਿਹੜਾ ਚੰਗੀ ਤਰ੍ਹਾਂ। ਸੋ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਜਿਹੜੀਆਂ ਇਹ ਚੌਲਾਂ ਦੀਆਂ ਪਿੰਨੀਆਂ ਉਹ ਮੇਰੇ ਮਾਮਾ ਜੀ ਦੀਆਂ ਬਹੁਤ ਜ਼ਿਆਦਾ ਫੇਵਰੇਟ ਹੈ। ਤੇ ਕਿਉਂਕਿ ਪਿਛਲੀ ਵਾਰ ਜਦੋਂ ਅਸੀਂ ਬਣਾਈਆਂ ਸੀ ਉਹਨਾਂ ਨੇ ਬਹੁਤ ਚਾਅ ਨਾਲ ਖਾਧੀਆਂ ਸੀ ਇਹ। ਤੇ ਜਦੋਂ ਵੀ ਅਸੀਂ ਕਈ ਵਾਰ ਜਾਂਦੇ ਉਹ ਕਹਿਣਗੇ ਚਲੋ ਫਿਰ ਬਣਾ ਲਓ ਚੌਲਾਂ ਦੀਆਂ ਪਿੰਨੀਆਂ, ਸੋਨੀ ਚਲੋ ਬਣਾ ਲਓ ਪਿੰਨੀਆਂ। ਸੋ ਇਸ ਵਾਰ ਵੀ ਮਤਲਬ ਉਹਨਾਂ ਨੇ ਹਜੇ ਬਣਾਈਆਂ ਨਹੀਂ, ਬੀਬੀ ਵਰਗਿਆਂ ਨੇ ਲੋਹੜੀ ਦੇ ਨੇੜੇ 'ਚ ਹੀ ਬਣਾਉਣਗੇ। ਤੇ ਤਾਂ ਕਰਕੇ ਬਹੁਤ ਸਾਰਿਆਂ ਦੇ ਫੇਵਰੇਟ ਹੁੰਦੀਆਂ ਜੀ, ਹਰ ਇੱਕ ਘਰ ਵਿੱਚ ਬਹੁਤ ਚਾਅ ਨਾਲ ਖਾਈਆਂ ਜਾਂਦੀਆਂ ਇਹ। ਬਹੁਤ ਜ਼ਿਆਦਾ ਵਧੀਆ ਟੇਸਟ ਬਣਦਾ ਹੈ, ਬਹੁਤ ਵਧੀਆ ਬਣਦੀਆਂ। ਬਾਕੀ ਬਹੁਤ ਸੌਖਾ ਤਰੀਕਾ ਜੀ, ਇੰਨੀਆਂ ਕੋਈ ਹੈ ਨਹੀਂ ਗੀਆਂ ਵੀ ਇੰਨਾ ਕੁਛ ਬਾਹਲਾ ਸਮਾਨ ਪੈਂਦਾ ਹੈ ਜਾਂ ਬਾਹਲਾ ਟਾਈਮ ਲੱਗਦਾ ਜਾਂ ਕੋਈ ਵੀ ਮਤਲਬ ਬਾਹਲੀ ਕਹਿ ਦੇ ਕਿ ਆਪਾਂ ਔਖੀ ਜਿਹੀ ਰੈਸਪੀ ਆਪਣੇ ਤੋਂ ਬਣਨੀ ਨਹੀਂ। ਸੋ ਬਹੁਤ ਈਜ਼ੀ ਹੈ ਜੀ, ਬਸ ਸਮਾਨ ਮੇਨਟੇਨ ਕਰਕੇ ਤੁਸੀਂ ਮੇਜ਼ਰ ਕਰਕੇ ਪਾ ਲਓ ਕਿੰਨਾ ਪਾਉਣਾ। ਦੇਖੋ ਜੀ ਇਸ ਤਰ੍ਹਾਂ ਆਪਣਾ ਆਟਾ ਤੁਹਾਨੂੰ ਦੇਖ ਹੀ ਰਿਹਾ ਹੋਊਗਾ ਵੀ ਪਹਿਲਾਂ ਜਦੋਂ ਆਟਾ ਪਾਇਆ ਤੇ ਆਪਾਂ ਕਿਵੇਂ ਸੀ। ਤੇ ਇਸ ਤਰ੍ਹਾਂ ਦੇਖੋ ਇਹਦੇ ਵਿੱਚ ਘਿਓ ਵੀ ਰਲ ਚੁੱਕਿਆ ਤੇ ਇਹਦਾ ਥੋੜਾ ਕਲਰ ਵੀ ਚੇਂਜ ਹੋ ਚੁੱਕਿਆ। ਸੋ ਸਮੈਲ ਦੇਖ ਲੈਣੀ ਆਪਾਂ, ਬਸ ਸਮੈਲ ਜੀ ਆਪਾਂ ਨੂੰ ਮਹਿਸੂਸ ਹੋਣ ਲੱਗ ਜੂਗੀ। ਬਾਕੀ ਤੁਸੀਂ ਇਹਨੂੰ 10 ਕੁ ਮਿੰਟ ਤਾਂ ਭੁੰਨਣਾ ਹੀ ਭੁੰਨਣਾ, 7 ਤੋਂ 10 ਮਿੰਟ ਮੱਠੀ ਅੱਗ ਤੇ। ਇਸ ਤਰ੍ਹਾਂ ਹੀ ਬਣ ਜਾਂਦਾ ਇਹ ਵਧੀਆ। ਤੇ ਹਰਫ ਹੈ ਜਿਹੜਾ ਬਿਲਕੁਲ ਵੀ ਨਹੀਂ ਖਾਂਦਾ ਹਰਫ ਇਹ। ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਾਂਗੇ ਅੱਜ ਵੀ ਖਾਊਗਾ ਕਿ ਨਹੀਂ ਖਾਊਗਾ। ਸੋ ਦੇਖਾਂਗੇ, ਚਲੋ ਕੋਈ ਗੱਲ ਨਹੀਂ। ਪਹਿਲਾਂ ਤਾਂ ਥੋੜ੍ਹਾ ਜਿਹਾ ਛੋਟਾ ਹੁੰਦਾ ਸੀ, ਚੱਲ ਕਹਿ ਦਿੰਦੇ ਸੀ ਵੀ ਛੋਟਾ ਖਾਂਦਾ ਨਹੀਂ ਬੱਚਾ। ਤੇ ਹੁਣ ਮੈਂ ਦੇਖੂੰਗੀ ਬਣਾਉਣੀ ਆ ਤੇ ਇਹਨੂੰ ਖਵਾ ਕੇ ਵੀ ਖਾਊਗਾ ਕਿ ਨਹੀਂ, ਮੈਨੂੰ ਸਵਾਦ ਲੱਗਣਗੀਆਂ ਕਿ ਨਹੀਂ। ਖਾਵੇਂਗਾ ਹਰਫ? ਹੁਣ ਹੀ ਕਹਿਣਾ ਪੁੱਤ, ਬਾਅਦ 'ਚ ਤਾਂ ਤੂੰ ਖਾਣੀ ਨਹੀਂ ਚੀਜ਼ੀ। ਕਾਸ਼ ਨੂੰ ਦੇ ਦੂੰ ਫਿਰ ਮੈਂ ਜੇ ਨਹੀਂ ਖਾਂਦਾ। ਕੱਟੀ ਫਿਰ ਮੰਮਾ ਨਾਲ। ਚਲੋ ਜੀ ਭੁੱਜ ਚੁੱਕਿਆ ਆਪਣਾ ਆਟਾ। ਹੁਣ ਆਪਾਂ ਨੀਚੇ ਉਤਾਰ ਲਾਂਗੇ, ਜ਼ਿਆਦਾ ਨਹੀਂ ਆਪਾਂ ਇਹਦਾ ਕਲਰ ਚੇਂਜ ਕਰਨਾ। ਦੇਖੋ ਜਿਹੜਾ ਕਲਰ ਹੈ ਥੋੜਾ ਜਿਹਾ ਪੀਲੇ ਪਾਣੀ ਜਿਹੇ 'ਚ ਆਉਣ ਲੱਗ ਗਿਆ, ਜਾਣੀ ਕਿ ਵਾਈਟ ਤੋਂ ਹੈ ਜਿਹੜਾ ਆਫ ਵਾਈਟ ਹੀ ਹੋ ਗਿਆ। ਸੋ ਹੁਣ ਆਪਾਂ ਨੀਚੇ ਉਤਾਰ ਲਾਂਗੇ। ਤੇ ਹੁਣ ਇਹਨੂੰ ਗਰਮ ਨੂੰ ਆਪਾਂ ਨੀਚੇ ਉਤਾਰ ਲਿਆ ਜੀ। ਬਹੁਤ ਅੱਛੀ ਜਿਹੜੀ ਇਹਦੇ ਵਿੱਚੋਂ ਖੁਸ਼ਬੂ ਆ ਰਹੀ ਹੈ।
आटा भुज चुक्या चंगी तरह, जिवें चौलों दी पिन्नियां जो खुशबू आउंदी हुंदी उवें आउणी चाहीदी आ। सो भुन्ने तो बगैर जिन्ना चिर चंगी तरह नहीं भुनदे बिल्कुल भी वधिया पिन्नियां नहीं बनदियां ते कच्चापन आटे दा वधिया नहीं लगदा। सो भुज चुक्या। हुण आपां इहनूं इन्ना क इहदा टैंपरेचर रखना है भी अपना हत्थ है जिहड़ा इहनूं सही तरीके नाल फड़ सके। इह नहींगा भी मतलब जे आपां चक्कीए बहुत ज़्यादा गर्म आटा होवे। सो आपां इहनूं जिहड़ा रूम टैंपरेचर दे नॉर्मल के गर्म रखना। थोड़ा जिहा आपां इहनूं इस तरह ठार लांगे आटे नूं। सो मैनूं साइड ते ठरन वास्ते रख दूँगी। जिहड़ा मैं दुੱਧ नूं उबाला दित्ता सीगा ਉਹ ਦੁੱਧ ਨੂੰ ਹੈ ਜਿਹੜਾ मैं ਪੁਣ लूँगी एक भांडे 'ਚ। ਇਹ मैं पतीली ਦੇ ਵਿੱਚ ਹੈ ਜਿਹੜਾ जी ਦੁੱਧ गर्म करके रख लिया सी, पहले ही उबाला दे लिया सी दुੱਧ ਨੂੰ। ਤੇ मैं एक बाटी ਦੇ ਵਿੱਚ ਜਿਹੜਾ ਦੁੱਧ ਨੂੰ ਕੱਢ लूँगी। किलो आटे ਦੇ ਵਿੱਚ ਆਪਾਂ ਨੂੰ ਪਾਈ ਇੱਕ ਦੁੱਧ ਦੀ ਲੋੜ ਹੋਊਗੀ। ਜੇ ਤੁਸੀਂ ਚਾਹੋ ਤੁਹਾਡਾ ਵੱਧ ਦੁੱਧ ਲੱਗਦਾ ਤਾਂ ਵੱਧ ਵੀ ਲੱਗ ਸਕਦਾ। ਇੱਕ ਬਾਟੀ ਦੇ ਵਿੱਚ ਕੱਢ ਲਾਂਗੇ ਇਸ ਤਰ੍ਹਾਂ। ਦੁੱਧ ਆਪਣਾ ਵਧੀਆ ਉਬਾਲਾ ਆਇਆ ਹੋਇਆ, ਪਹਿਲਾਂ ਹੀ ਮੈਂ ਪੁਣ ਕੇ ਜਿਹੜਾ ਇਹਨੂੰ ਉਬਾਲਾ ਦਿੱਤਾ ਸੀ। ਸੋ ਆਪਾਂ ਇੱਕ ਬਾਟੀ ਹੈ ਜਿਹੜੀ ਦੁੱਧ ਦੀ ਭਰ ਲਾਂਗੇ। ਥੋੜਾ ਜਿਹਾ ਇਹਨੂੰ ਵੀ ਠੰਡਾ ਹੋਣ ਦੇਵਾਂਗੇ। ਤੇ ਹੁਣ ਆਪਾਂ ਨੂੰ ਚੁੱਲ੍ਹੇ ਦੀ ਬਿਲਕੁਲ ਵੀ ਲੋੜ ਨਹੀਂ ਜੀ, ਸਾਰਾ ਸਮਾਨ ਆਪਣਾ ਰੈਡੀ ਹੋ ਚੁੱਕਿਆ। ਇਕੱਲਾ ਆਪਾਂ ਚੌਲਾਂ ਦਾ ਆਟਾ ਹੀ ਭੁੰਨਣਾ ਸੀਗਾ। ਚੌਲਾਂ ਦਾ ਆਟਾ ਆਪਾਂ ਭੁੰਨ ਲਿਆ ਤੇ ਬਸ ਹੁਣ ਆਪਾਂ ਇਹਨੂੰ ਥੋੜਾ ਜਿਹਾ ਬਸ ਰੂਮ ਟੈਂਪਰੇਚਰ ਦੇ ਕਰਕੇ ਤੇ ਫਿਰ ਆਪਾਂ ਪਿੰਨੀਆਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਵੱਟ ਕੇ। ਤੇ ਹੁਣ ਆਪਣਾ ਆਟਾ ਜਿਹੜਾ ਰੂਮ ਟੈਂਪਰੇਚਰ ਤੇ ਆ ਚੁੱਕਿਆ। ਸੋ ਇਸ ਤਰ੍ਹਾਂ ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਇਹ ਆਪਣੇ ਕੋਲੇ ਖੰਡ ਹੈ ਜਿਹੜੀ ਆਪਣੀ ਅੱਧਾ ਕਿਲੋ ਆਟੇ ਦੇ ਵਿੱਚ ਅੱਧਾ ਕਿਲੋ ਪਾਵਾਂਗੇ। ਜੇ ਅੱਧਾ ਕਿਲੋ ਆਟਾ ਲੈਂਦੇ ਹੋ ਤਾਂ ਅੱਧਾ ਕਿਲੋ ਦੇ ਵਿੱਚ ਪਾਈ ਆ। ਜੇ 2 ਕਿਲੋ ਆਟਾ ਲੈਂਦੇ ਹੋ ਤਾਂ 2 ਕਿਲੋ ਦੇ ਵਿੱਚ ਕਿਲੋ ਖੰਡ। ਤੇ ਬਾਕੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹੋ ਜੀ, ਜਿੰਨੀ ਵੀ ਜਿੰਨਾ ਕੁ ਤੁਸੀਂ ਖਾਣਾ ਪਸੰਦ ਕਰਦੇ ਹੋ ਮਿੱਠਾ। ਸੋ ਆਪਾਂ ਆਪਣੇ ਹਿਸਾਬ ਨਾਲ ਪਾ ਲਈਏ ਤੇ ਖੰਡ ਰਲਾ ਲਈ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਆਪਣੇ ਕੋਲੇ ਕਾਲੀਆਂ ਮਿਰਚਾਂ ਤੇ ਦਾਖਾਂ ਨੇ, ਕਿਸ਼ਮਿਸ਼। ਤੇ ਇਹ ਆਪਣੇ ਕੋਲੇ ਨਾਰੀਅਲ ਦਾ ਬਰਾਦਾ ਹੈ ਜੀ। ਬਾਕੀ ਤੁਸੀਂ ਨਾਰੀਅਲ ਨੂੰ ਕੱਦੂਕਸ਼ ਕਰਕੇ ਵੀ ਪਾ ਸਕਦੇ। बहुत वधिया स्मैल आ रही है जी। मेरा जी करदा मैं तो हुणे पिन्नी वट के खा ला, क्योंकि यकीन मन्नियो मेरियां बालियां फेवरेट है। जो मैं उत्थे पढ़दी हुंदी सी बीबी कोले, आपदी कोले नानी कोले रहिंदी हुंदी सी, उदों मेरी नानी जो भी मैं स्कूलों आउंदी है इस तरह दी चीज़ां बनाई बैठी, खास कर ये चौलों दी पिन्नियां। ते बस वट के पिन्नियां जिहड़ियां प्रांत च पा के ढक के कपड़े नाल ते पेटी दे उत्ते बीबी ने रख देनियां। ते मैं एक गेड़े नाल जाना कमरे च ते एक पिन्नी चकनी, 2 चक लेनियां, खा लेनियां। सो मैं तो हुण भी सुबह भी चाह नाल ते रात नूं दुद्ध नाल भी मैं तो जरूर खाणियां हुंदियां। मेरियां बहुत ज़्यादा फेवरेट है। सो भुनना बहुत जरूरी है आटे नूं, ऐसा कच्चा बन रह जांदा विच। इस स्टेज ते जे तुसीं चाहो तो मिठा भी चैक कर सकदे हो भी आटे नूं थोड़ा जिहा चैक करके देख लो। जे तुहानूं घट लगदा तुसीं बाद विच खंड है जिहड़ी पा सकदे हो विच। तो चंगी तरह मिल चुकिया है इस तरह सारियां चीज़ां। ते हुण आपां इहदे विच दुੱਧ पा के जिहड़ा अपना आटा है जिहड़ा रैडी करांगे। सो दुੱਧ आपां रख लिया सी कढ के अंदाजे जी नाल। इस तरह थोड़ा थोड़ा करके दुੱਧ पाउणा, आपां सारा नहीं पाउणा एकदम, ते ना ही ज़्यादा गर्म दुੱਧ होना चाहिए। ये जिहड़ा एक पासे है जी पानी है गर्म रखूँगी, जानी कि आपां पानी दा हत्थ लगा के इस तरह ते फिर आपां पिन्नियां बट्टांगे। सो मैनूं भी इस तरह पता नहीं सीगा, सो मैं नानी जी तो सीखिया अपने तो। ते देखो इस तरह दुੱਧ पाउण तो बाद आटा अपना इस तरह हो चुकिया। सो आप अंदाजे जी ना पाइया दुੱਧ लैता सी। जे तुहानूं होर दुੱਧ की लोड़ होवे तां वध दुੱਧ भी है जिहड़ा यूज़ हो सकदा है, जानी कि अद्धा किलो दे तकरीबन भी दुੱਧ लग सकदा किलो आटे दे विच। ते जे आपां नूं लगूगा भी आपां नूं होर दुੱਧ की लोड़ आटे नूं, इस तरह देखो पिन्नियां बन नहीं रहियां, तां फिर आपां होर दुੱਧ लै सकदे हां। सो पहलां कोशिश करो भी थोड़ा जिहा दुੱਧ ज़्यादा गर्म करके उबाला दे के रख लो। जे आपां नूं लोड़ पवे तां आपां होर दुੱਧ है जिहड़ा आटा गुन्नण वास्ते जिहड़ा यूज़ कर लांगे। सो मैं इत्थे होर दुੱਧ पा लूँगी इहदे विच ते इस तरह। तो हुण तुसीं देख सकते हो भी जिहड़ा अपना पिन्नियां बट्टण लई अपना आटा है इस तरह रेडी हो चुकिया वधिया। ते पानी जिहड़ा आपां गर्म करके रख लिया। सो बीबी इस तरह ही है जिहड़े चौलों दी पिन्नियां बट्टदी हुंदी आ, उन्होंने मैनूं दस्सिया सीगा भी पानी दा हत्थ ला के जिहड़ा पिन्नियां बट्टीए तां वधिया बट्टियां जांदियां ने। ते इस तरह देखो अपना पिन्नियां दा जिहड़ा
आटा बिल्कुल रेडी हो चुकिया। सो आप पानी में जिहड़ा साइड ते उतार लांगे निग्गे नूं। ते देखो बिल्कुल निग्गा जिहा पानी है, ना ज़्यादा ठंडा ना ज़्यादा गर्म पानी होना चाहिए, कोसा जिहा पानी होना चाहिए। तो इस तरह हत्थ आपां पानी च पा के ते पानी ला के हत्थां ते फिर इस तरह दोने हत्थां नाल आपां जिहड़ा पिन्नियां बट्टांगे। बहुत ही वधिया जिहड़ी रेसिपी अपनी बन चुकी है जी। आपां सारियां पिन्नियां बट के खुले बर्तन दे विच रखांगे। सो बहुत वधिया बन चुकियां ने जी पिन्नियां। ते तुसीं जरूर इस विंटर सीजन अपने घरे रेसिपी बनाओ इस मैथड नाल, ते मैनूं फिर उस तो बाद कमेंट करके जरूर दस्सिओ। दूसरियां भी आपां सारियां रेडी कर लांगे। ते इस तरह आपां वट्टी जाने जी पिन्नियां, ते वट के आपां रेडी कर लेने सारियां। बहुत ही सौखी ईजी रेसिपी है ये, हर कोई अपने घर विच यह रेसिपी है जिहड़ी बना सकदा है। सो हर खानदानी जिहदे रेसिपी दे विच ड्राई फ्रूट पाए हुंदे आ। सो मैं खवा के देखदी हां जे थोड़ी जी खाऊगा। सो बस इहने होनी थोड़ी जी खानी से, बाद विच तां खांदा नहीं। सो ये रेसिपी रेडी हो चुकी है जी चौलां दीयां पिन्नियां दी, तुहाडे सारिਆਂ ਲਈ ते साडी सारी फैमिली ਲਈ। सो इंजॉय करो जी। ਤੇ ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਫਿਰ ਮਿਲਾਂਗੇ ਅਗਲੀ ਨਵੀਂ ਰੈਸਪੀ 'ਚ। ਬਾਏ ਬਾਏ।